ब्रह्म ज्ञानी का एक रंग, ब्रह्म ज्ञानी का बसे प्रभु संग। ब्रह्म ज्ञानी का एक रंग, ब्रह्म ज्ञानी को एक ही रंग होता है, वो बहुत बेहतर नहीं बदलता हो, कि कोई गल है सच साझा रंग है, कोई झूठता है नहीं, झूठ का रंग बहुते होंगे, एक रंग नाम का ही रंग है, सच का ही रंग है वो को। हां ब्रह्म ज्ञानी के बसे प्रभु संग, इस करके ब्रह्म ज्ञानी दे नाल प्रभु बसदा हुंदा। आपे बोलंगी के जेड़ा, आपे बोलंगी जेड़ा के आपे बोलंगी जेड़ा के ज्ञान है जेड़ा ब्रह्मा दूजा नाल दा, अद्धा जेड़ा बोलंगी है जेड़ा जेड़ा अद्धा बोलंगी है। सारी खोज इसे ने की, आदमी ने की है सारी खोज। ब्रह्म ज्ञानी आ रहा है, जिन्हें ब्रह्म ज्ञान जप लिया, ब्रह्म ज्ञानी जपे सगल संसार, फिर ब्रह्म ज्ञानी संसारी बंदे ने जिन्हें ब्रह्म ज्ञान समझ लिया जप लिया, ब्रह्म ज्ञान तक पहुंच गया, ब्रह्म ज्ञानी वर्गा हो गया, ओदे वर्गा ही हो गया, हुकम खड़ा फिर ओदा प्रभ तो उही है ना, फिर प्रभ दे हुकम च गया, पर पूर्ण ब्रह्म नूं भी कहिंदे सचखंड सारा प्रभ है, हुकम भी उहनां दा प्रभ है, हाकम और हुकम दो इक्को ही गल है, जे हाकम दे डर चां या हुकम दे डर चां कोई फर्क तां है, जे आपां सरकार दे भै चां या सरकार दे हुकम दे भै चां गल तां इक्को ही है, कहण दे विच ही फर्क है, गल तां इक्को ही है, हुकम कहड़ा सरकार तो कोई वखरी गल है, सरकार कहड़ा हुकम तो वखरी गल है, दोहां नूं वखरे वखरे असीं करे नहीं सकते। हाँ बोलण दे विच साडी गल है, बोलण दे विच आए असीं दो कहने, पर है इक्को, कहण सुनण को दूजा है, हाकम दा हुकम या कला हुकम इक्को गल है। ब्रह्म ज्ञानी का नाम आधार, ब्रह्म ज्ञानी का नाम परिवार, ब्रह्म ज्ञानी का आधार की है, नाम है, आ गया ना आधार, माया नहीं है, हां एदा आधार माया नहीं है, माया एदा आधार है, ये सा लैंदा ता माया उन्हें चलती है, ठीक है, ये चलाउंदा दी शक्ति ना तुलदा शरीर, आधार तो फिर ये है, फिर माटी का पुत्रा कैसे चलता है, तो माटी का पुत्र है, आधार की है, चलन की शक्ति की है, दे बस इत्थे ही फर्क है, शरीर का आधार जोत है जिहड़ी उहदे विच ओह है, ना कि शरीर ओह जोत दा आधार है, बस जिदन ये गल समझ आ गई, जिदन ये गल समझ आ गई, बस उदन कर लो, उदो शरीर की वैल्यू बढ़ गई, अपने वैल्यू ज्यादा होगी, हुण शरीर की वैल्यू ज्यादा अपने का पता ही नहीं, अपने का पता ही नहीं, शरीर तो बिना मैं जीरो हाँ, आ वैल्यू है अच, शरीर तो बिना मैं जीरो हाँ, ये कमजोर होने नाल उहनूं फिकर अंदर रहिंदा, हाँ कमजोर शरीर होना, ये जिहड़ा है ना चक्कर होया होया पुट्ठा, कहिंदा जिन्ना चिर पुट्ठा सी मां दे पेट दे सिर थले नूं सी उहनां चिर दुनिया सिद्धी थी नहीं थी, आ के सिर उत्ते नूं गा दुनिया पुट्ठी दिखण लग गई, हुण पुट्ठी दिंदी है वी शरीर बिना मैं तां है ही नहीं, जद के शरीर तूं पहला आया, फिर ओह कपड़ा तैं उत्ते बुणिया पाया, धारण कीता, धारण कीता कहिंदा है, माया धारी के है, माया धारी नहीं गया, कपड़ा बुण के आपे पाया, आ गल सूत लगो अधकाई उत्थे की लग्या, सूत अधकाई लग्या नहीं होया, अनाड़ियां तो थले है ने बरीक बरीक बुड़िया नहीं होया, डॉक्टर सारे देखते ही ने किन्नियां अनाड़ियां की गिणती नहीं कर सकते धागियां की सूतां की, कित्थों आईयां ने अनाड़ियां, आवे बुड़िया ना ने जिवें भी आईयां, चलो
ਬਾਅਦ ਚ ਆਈ ਜਦੋਂ ਆਪਾਂ ਉਹ ਟੈਕਨੀਕਲ ਵੱਲ ਨੂੰ ਤਾਂ ਜਾਂਦੇ ਨੀ। ਮੋਟੀ ਗੱਲ ਸਾਡੀ ਇਹ ਹੈ ਕਿ ਜੋਤ ਪਹਿਲਾਂ ਜਨਮ ਹਸ਼ਰੀ ਤਾਂ ਕੱਪੜਾ ਸ਼੍ਰੀ ਤਾਂ 84 ਲੱਖ ਜੂਨ ਲਈ ਹੈ, ਤਰ੍ਹਾਂ ਤਰ੍ਹਾਂ ਦੇ ਲੈਂਦਾ ਰਿਹਾ ਸਰੀਰ ਤਾਂ। ਪਰ ਜਦੋਂ ਇਹ ਗੱਲ ਸਾਡੇ ਦਿਮਾਗ ਚ ਘਰ ਘਰ ਗਈ ਪਿਛਲੀਆਂ ਜੋਨਾਂ ਦੀ, ਫੇਰ ਗੱਲ ਖੁੱਲਣੀ ਸ਼ੁਰੂ ਹੋ। ਸੁਣੀ ਹੋਈ ਆ ਘਰ ਘਰ ਗੱਲ, ਸੁਣਨੀ ਹੋਰ ਗੱਲ ਆ, ਗੱਲ ਘਰ ਘਰ ਚ ਵੀ ਅੰਦਰ ਦਿਮਾਗ ਚ ਉਹਨੂੰ ਫਿਰ ਵਿਚਾਰਦਾ ਰਹੇ ਫੇਰ ਗੱਲ ਪਰਤ ਖੁੱਲ ਜਾਂਦੀ। ਹਾਂਜੀ, ਬ੍ਰਹਮ ਗਿਆਨੀ ਕਾ ਨਾਮ ਪਰਿਵਾਰ। ਹਾਂ, ਨਾਮ ਹੈ ਜਿਹੜਾ ਉਹੀ ਪਰਿਵਾਰ ਹੈ, ਉਹਦੇ ਵਿੱਚ ਅਨੇਕ ਏਕ ਦੇ ਵਿੱਚ ਹੀ ਨੇ। ਨਾਮ ਹੈ ਜਿਹੜਾ ਉਹੀ ਪਰਿਵਾਰ ਹੈ, ਉਹਦਾ ਨਾਮ ਦੇ ਵੀ ਸਾਰੇ ਹੀ ਨੇ, ਉਹ ਹੁਕਮ ਸਾਰੇ ਹੀ ਨੇ, ਉਹ ਸਾਰੇ ਹੀ ਨੇ, ਜਿੱਥੇ ਜਿੱਥੇ ਹੁਕਮ ਹੈ ਉੱਥੇ ਉੱਥੇ ਉਹਦਾ ਪਰਿਵਾਰ ਹੈ, ਜਿੱਥੇ ਜਿੱਥੇ ਹੁਕਮ ਹੈ ਸਰਵ ਵਿਆਪੀ ਹੁਕਮ ਹੈ ਉੱਥੇ ਉੱਥੇ ਉਹਦਾ ਪਰਿਵਾਰ ਹੈ। ਲੈ ਜਿੱਥੇ ਘਰ ਦੇ ਵਿੱਚ ਹੁਕਮ ਹੈ ਉੱਥੇ ਉਹਦਾ ਪਰਿਵਾਰ ਹੈ। ਕਹੇ ਤਾਂ ਨਾਮ ਪਰਿਵਾਰ ਲੈ ਲੈ ਲੋ, ਹੁਣ ਨਾਮ ਪਰਿਵਾਰ ਲੱਭ ਲੋ। ਹੁਣ ਵਾਹਿਗੁਰੂ ਪਰਿਵਾਰ ਹੈ ਉਹਦਾ, ਪਰਿਵਾਰ ਤਾਂ ਮੁੰਡੇ ਕੁੜੀਆਂ ਹੁੰਦੇ ਨੇ, ਇਹ ਰਿਸ਼ਤੇਦਾਰ ਹੁੰਦੇ ਨੇ, ਭੈਣ ਭਾਈ ਹੁੰਦੇ ਨੇ। ਇਹਨੂੰ ਕੀ ਕਹਿਣਗੇ ਵਾਹਿਗੁਰੂ ਵਾਹਿਗੁਰੂ ਵਾਲੇ ਪਰਿਵਾਰ ਕਿਵੇਂ ਸਾਬਤ ਕਰਨਗੇ? ਹੁਣ ਉਹ ਤਾਂ ਇੱਕ ਹੈ, ਪਰਿਵਾਰ ਤਾਂ ਬਹੁਤ ਬੜਾ ਹੁੰਦਾ। ਹਾਂਜੀ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅੰਗ ਬੁੱਧੀ ਤਿਆਗਤ। ਬ੍ਰਹਮ ਗਿਆਨੀ ਸਦਾ ਸਦ ਜਾਗਤ, ਜੇ ਇਹ ਜਾਗਦਾ ਤਾਂ ਪਰਮੇਸ਼ਰ ਵੀ ਜਾਗਦਾ, ਤਾਂ ਇੱਕੋ ਹੀ, ਬਿਲਕੁਲ ਉਹ ਗੱਲਾਂ ਇੱਕੋ ਹੀ ਹੋ ਜਾਂਦੀਆਂ ਨੇ, ਤਾਂ ਹੀ ਆਪ ਪਰਮੇਸ਼ਰ ਕਹਿ ਦੇਣਾ ਕਹਾਂ ਜਾ ਕੇ। ਸਰਬੀ ਜਿੰਦਾ ਜੋ ਸਮਾਨ ਪਾਏ ਸਦਾ ਸਦ ਜਾਗਤ, ਉਹਦੇ ਵੀ ਹੈ, ਇਹਦੇ ਵੀ ਹੈ, ਸਦਾ ਸਦ ਜਾਗਤ। ਬ੍ਰਹਮ ਗਿਆਨੀ ਅਹੰ ਬੁੱਧੀ ਤਿਆਗਤ, ਅਹੰ ਬੁੱਧੀ ਤਿਆਗਤ, ਇਹਦਾ ਮਤਲਬ ਕਿਸੇ ਵਿਅਕਤੀ ਵਾਸਤੇ ਹੀ ਆ ਰਿਹਾ ਜਿਹੜਾ ਬਣਿਆ। ਹਾਂ, ਉਹਦੀ ਤਾਂ ਬਾਤ ਹੈ, ਤਿਆਗੀ ਹੈ, ਤਿਆਗਤ ਉਹਨੇ ਤਿਆਗਤਾ ਹੋ ਜਿਹੜੀ ਹਾਂ ਵਿਚਾਇਆ ਹੋ ਮਿਲ ਗਿਆ ਸੀ, ਅਹੰ ਬੁੱਧੀ ਤਿਆਗੀ ਹੋਈ ਹੈ ਉਹਦੀ, ਬਈ ਮੈਂ ਸਦਾ ਸਦ ਜਾਗਤ ਰਹਿਣਾ, ਇਹ ਅਹੰ ਬੁੱਧ ਨਾ ਹੋ ਜਾਵੇ, ਇਹ ਤੋਂ ਅਹੰ ਬੁੱਧੀ ਤਿਆਗੀ ਹੋਈ ਆ, ਕਹਿੰਦਾ ਨੀ ਮੈਂ ਜਾਗਦਾ ਰਹਿਣ ਜੀ ਖੁਦਾ ਦੇ ਭੇਦਾਂ, ਆਹ ਗੱਲ ਆ, ਉਹ ਜਦ ਜਾਗਦਾ ਉਹ ਵੀ ਜਾਗਦੇ ਨੇ, ਜਾਗਦੇ ਕੋਈ ਜਾਗਦਾ ਮਿਲੇ, ਜਾਗਦਾ ਜਾਗਦੇ ਮਿਲੇ ਹੋਏ ਨੇ, ਸੁੱਤੇ ਪਿਆ ਨੂੰ ਪਤਾ ਨੀ, ਉਹ ਕਹਿੰਦਾ ਹੈ ਤਾਂ ਉਹ ਵੀ ਜਾਗਦੇ ਉਹਦੇ ਨਾਲ ਹੀ ਨੇ ਮਿਲਿਆ ਹੋਇਆ, ਪਰ ਦੱਸਦਾ ਨੀ ਹੈਗਾ, ਕਹਿੰਦਾ ਨੀ ਹੈ, ਜੇ ਇਹਨਾਂ ਨੂੰ ਕਹੇ ਤਾਂ ਇਹਨਾਂ ਨੇ ਉਹਦੀ ਗੱਲ ਸਮਝਣੀ, ਇਹਨਾਂ ਵਾਲੀ ਬੋਲੀ ਚ ਬੋਲ ਕੇ ਸਮਝਾਉਣਾ, ਉਹਨਾਂ ਦੀ ਡਿਊਟੀ ਕੁਛ ਕਰਨਾ, ਜੋ ਚਾਹੁੰਦੇ ਨੇ ਉਹ ਕਰਨਾ, ਇਹਦੀ ਡਿਊਟੀ ਹੈ ਜੋ ਚਾਹੁੰਦੇ ਨੇ ਉਹ ਦੱਸਣਾ, ਜੋ ਚਾਹੁੰਦੇ ਨੇ ਉਹ ਦੱਸਣਾ, ਕਰਨਾ ਤੁਸੀਂ ਆਪ, ਜਾਂ ਉਹਨੇ ਕਰਨਾ ਜਾਂ ਇਹਨੇ ਕਰਨਾ, ਵਿਚਾਲੇ ਕਰਨ ਵਾਲਾ ਨਹੀਂ ਹੈਗਾ, ਜਾਂ ਤਾਂ ਉਹਨੇ ਕਰਨਾ ਜਿਹਦੀ ਇੱਛਾ, ਪਲਟਾ ਦੇਣਾ ਜੋ ਮਰਜ਼ੀ ਕਰ ਦੇਵੇ, ਰਾਜਾ ਰਾਮ ਆਇਆ ਫੇਰੇ ਨਾ ਫੇਰੇ, ਇਹਨੇ ਤਾਂ ਦੱਸਣਾ, ਕਰਨਾ ਨਹੀਂ ਇਹਨੇ, ਉਹਨਾਂ ਦੀ ਇੱਛਾ, ਉਹ ਜੇ ਇੱਛਾ ਪੂਰੀ ਕਰਨਾ ਉਹਨਾਂ ਨੂੰ ਕੋਈ ਹਟਾ ਨਹੀਂ ਸਕਦਾ, ਇੱਛਾ ਕੀ ਹੈ, ਉਹਨਾਂ ਨੇ ਕਰਨਾ ਜਾਂ ਇਹਨਾਂ ਤੋਂ ਕਰਾਉਣਾ, ਆਪ ਕਰਨਾ ਜਾਂ ਇਹਨਾਂ ਤੋਂ ਕਰਾਉਣਾ, ਉਹ ਡਿਊਟੀ ਇਹਦਾ ਮਤਲਬ ਦੱਸਣਾ ਹੀ ਦੱਸਣਾ ਹੈ ਸਰ, ਇਹਨਾਂ ਨੂੰ ਪਿੱਛੇ ਜੋੜ ਵੀ ਜੋ ਕੁਛ ਹੋ ਰਿਹਾ, ਹੁਕਮ ਬੁਝਾਉਣਾ, ਹੁਕਮ ਬਾਰੇ ਦੱਸਣਾ, ਗਿਆਨ ਦੇਣਾ, ਇਹਦੀ ਇੰਨੀ ਡਿਊਟੀ ਹੋਰ ਨਹੀਂ, ਜਪਣ ਵਾਲਾ ਹੁਕਮ ਹੈ,
ਬਾਕੀ ਕਿਸੇ ਦਾ ਨੁਕਸਾਨ ਨਹੀਂ ਹੋ ਜੇ ਜੰਮਣ ਵਰਨਾ ਹੁਕਮ ਹੈ ਨੁਕਸਾਨ ਹੁਕਮ ਨਾਲੇ ਹੁੰਦਾ ਫਿਰ ਦੂਏ ਦਾ ਆਪਾਂ ਨੂੰ ਸੋਚਣ ਦੀ ਕੀ ਲੋੜ ਪਈ ਜਿਹੜਾ ਬੁੱਲ ਲੈਂਦਾ ਸੋਚਣ ਛੱਡ ਦਿੰਦਾ ਦੂਏ ਦਾ ਫਿਰ ਹੋਣਾ ਹੀ ਕੁਛ ਨਹੀਂ ਉਹਦੇ ਨਾਲ ਬਹੁਤ ਲੋਕਾਂ ਦਾ ਸੁਭਾਅ ਦੇ ਵਿੱਚ ਬਦਲਾਓ ਆ ਜਾਂਦਾ ਗਲਤ ਕੰਮ ਆਪੇ ਹੀ ਛੱਡ ਦਿੰਦੇ ਨੇ ਜਿਹਨਾਂ ਨੂੰ ਸਮਝ ਆਈ ਜਾਂਦੀ ਜੇ ਪ੍ਰਚਾਰ ਇਹ ਹੁੰਦਾ ਰਹੇ ਲਗਾਤਾਰ ਆਪੇ ਛੱਡ ਦਿੰਦੇ ਲੋਕ ਤਾਂ ਆਪੇ ਛੱਡ ਪ੍ਰਚਾਰ ਹੀ ਨਹੀਂ ਕਰਦੇ ਕਿਉਂਕਿ ਜਿਹੜੇ ਲੀਡਰ ਨੇ ਉਹਨਾਂ ਦੇ ਨੁਕਸਾਨ ਚੱਲ ਰਿਹਾ ਹਾਂਜੀ ਬ੍ਰਹਮ ਗਿਆਨੀ ਅਹੰਬੁੱਧੀ ਤਿਆਗਤ ਅਹੰਬੁੱਧੀ ਤਿਆਗਦਾ ਬ੍ਰਹਮ ਗਿਆਨੀ ਬ੍ਰਹਮ ਗਿਆਨੀ ਕੇ ਮਨ ਪਰਮਾਨੰਦ ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ ਬ੍ਰਹਮ ਗਿਆਨੀ ਕੇ ਘਰ ਪਰਮ ਆਨੰਦ ਪਰਮਾਨੰਦ ਪਰਮ ਆਨੰਦ ਦੀ ਆਨੰਦ ਦੀ ਅਵਸਥਾ ਬਣੀ ਆਨੰਦ ਨਹੀਂ ਆਇਆ ਹੁਣ ਇਹ ਆਨੰਦ ਬਾਣੀ ਆਨੰਦ ਹੀ ਆ ਉੱਥੇ ਇਹ ਤੇ ਪਰਮ ਆਨੰਦ ਦੀ ਗੱਲ ਉਦੋਂ ਅਗਲੀ ਬ੍ਰਹਮ ਗਿਆਨੀ ਦੇ ਘਰ ਪਰਮ ਆਨੰਦ ਆਨੰਦ ਨਹੀਂ ਆਇਆ ਆਨੰਦ ਥੱਲੇ ਦੀ ਅਵਸਥਾ ਆਨੰਦ ਆਉਂਦਾ ਆਪਣੇ ਵਾਸਤੇ ਮੈਂ ਅੱਗ ਚੋਂ ਬਾਹਰ ਨਿਕਲ ਗਿਆ ਬ੍ਰਹਮ ਗਿਆਨੀ ਕੋਲ ਚਾਰੇ ਪਦਾਰਥ ਨੇ ਉਹਦੇ ਕੋਲ ਦੋਵੇਂ ਪਦਾਰਥ ਮਿਲੇ ਨੇ ਆਨੰਦ ਵਾਲੇ ਕੋਲ ਹੁਣ ਤਾਂ ਜੋ ਆਨੰਦ ਦਾ ਗਿਆਨ ਹੋਇਆ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣੇ ਇਹ ਗੁਰੂ ਰੂਪ ਹੋ ਗਿਆ ਉਹ ਜਿਹਾ ਹੀ ਹੋ ਗਿਆ ਪਰਮ ਆਨੰਦ ਹੈ ਆਨੰਦ ਦੀ ਅਗਲੀ ਸਟੇਜ ਹੈ ਉਹਨੇ ਤਾਂ ਜੋ ਆਨੰਦ ਜਾਣਿਆ ਆਨੰਦ ਹੁੰਦਾ ਕੀ ਹੈ ਬਣਿਆ ਕਿਤੇ ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ ਸਦਾ ਆਨੰਦ ਸਦਾ ਆਨੰਦ ਹੀ ਪਰਮਾਨੰਦ ਹੁੰਦਾ ਸਦਾ ਆਨੰਦ ਹੀ ਪਰਮਾਨੰਦ ਕਿਉਂਕਿ ਪਰਮਾਨੰਦ ਇਸ ਕਰਕੇ ਇਹ ਉਹ ਆਨੰਦ ਹੈ ਉਹ ਸੁਖ ਹੈ ਜਿਹਦੇ ਵਾਸਤੇ ਬਾਅਦ ਚ ਹੁਣ ਦੁੱਖਾ ਨਾਹੀਂ ਜਾਏ ਹੁਣ ਇਹ ਜਿਹੜਾ ਦਿਲ ਹੈ ਇਹ ਦੁਖਾਇਆ ਹੀ ਨਹੀਂ ਜਾ ਸਕਦਾ ਦੁੱਖਾ ਨਹੀਂ ਜਾਏ ਦਾ ਮਤਲਬ ਇਹ ਹੈ ਕਿ ਦੁੱਖ ਅੰਦਰੋਂ ਪੈਦਾ ਹੁੰਦਾ ਸਾਡੇ ਜੇ ਅਸੀਂ ਹੁਕਮ ਨੂੰ ਦੁੱਖ ਰੂਪ ਮੰਨਦੇ ਹਾਂ ਤਾਂ ਦੁੱਖ ਰੂਪ ਲੱਗਦਾ ਸਾਨੂੰ ਦੁੱਖ ਔਰ ਸੁੱਖ ਹੁਕਮ ਇੱਕ ਨਾ ਦੁੱਖ ਭੁੱਖ ਇਹ ਵੀ ਦੱਸ ਦਰੀ ਦਾ ਦਰ ਹਾਂਜੀ ਬ੍ਰਹਮ ਗਿਆਨੀ ਸੁੱਖ ਸਹਿਜ ਨਿਵਾਸ ਬ੍ਰਹਮ ਗਿਆਨੀ ਦਾ ਸੁੱਖ ਔਰ ਸਹਿਜ ਸੁੱਖ ਚ ਨਿਵਾਸ ਹੁੰਦਾ ਸੁੱਖ ਔਰ ਸਹਿਜ ਜਾਗਦੇ ਦਾ ਸੁੱਖ ਹੁੰਦਾ ਹੈ ਸਹਿਜ ਸੁੱਖ ਜਾਗਦੇ ਦਾ ਸੁੱਤਿਆਂ ਦਾ ਵੀ ਸੁੱਖ ਹੈ ਇੱਕ ਉਹ ਸੁੱਖ ਹੈ ਸੁੱਖ ਸਹਿਜ ਨਿਵਾਸ ਜਾਗਰਤ ਅਵਸਥਾ ਵਾਲਾ ਸੁੱਖ ਹੈ ਉਦੋਂ ਵਾਕਈ ਸੁੱਖ ਜਿਹਨੂੰ ਕਹਿੰਦੇ ਨੇ ਆਤਮਕ ਸੁੱਖ ਹੈ ਉਹਦੇ ਕੋਲ ਸਰੀਰਕ ਸੁੱਖ ਦੀ ਗੱਲ ਨਹੀਂ ਹੈ ਇੱਥੇ ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼ ਇਸ ਕਰਕੇ ਕਹਿੰਦਾ ਬ੍ਰਹਮ ਗਿਆਨੀ ਦਾ ਨਾਸ ਕੀ ਨਹੀਂ ਹੁੰਦਾ ਉਹਦੀ ਅਕਲ ਦਾ ਨਾਸ ਨਹੀਂ ਹੁੰਦਾ ਉਹਦੇ ਹੌਸਲੇ ਦਾ ਨਾਸ ਨਹੀਂ ਹੁੰਦਾ ਉਹਦੇ ਧੀਰੇ ਦਾ ਨਾਸ ਨਹੀਂ ਹੁੰਦਾ ਉਹਦੇ ਗਿਆਨ ਦਾ ਨਾਸ ਨਹੀਂ ਹੁੰਦਾ ਉਹਦੇ ਔਗਣਾਂ ਦਾ ਨਾਸ ਗੁਣਾਂ ਦਾ ਨਾਸ ਨਹੀਂ ਹੁੰਦਾ ਹਰ ਵਿਸਰ ਤੇਰੇ ਗੁਣ ਗਲਿਆ ਨਾ ਉਹਦਾ ਕੁਛ ਵੀ ਨਹੀਂ ਨਾਸ ਹੁੰਦਾ ਜੋ ਜਨ ਜਾਣ ਭਜੈ ਪਰ ਖੋਤਮ ਤਿੰਨ ਕਾ ਕਛੂ ਨਾ ਨਾਸਾ ਰਵਿਦਾਸ ਕਹਿੰਦਾ ਇਹ ਗੱਲ ਜੋ ਜਨ ਜਾਣ ਜਿਹੜੇ ਆਦਮੀ ਪਹਿਲਾਂ ਜਾਣ ਲੈਂਦੇ ਨੇ ਭਜੈ ਫਿਰ ਉਹਦੇ ਨਾਲ ਜੁੜਦੇ ਨੇ ਜੋ ਜਨ ਜਾਣ ਭਜੈ ਪੁਰਖੋਤਮ ਉੱਤਮ ਪੁਰਖ ਨੂੰ ਜਿਹੜੇ ਜਾਣ ਕੇ ਸਮਝ ਕੇ ਉਹਦੇ ਨਾਲ ਜੁੜਦੇ ਨੇ ਤਿੰਨ ਕਾ ਕਛੂ ਨਾ ਨਾਸਾ ਆਹੀ ਹੈ ਉਹਨਾਂ ਦਾ ਕੁਛ ਵੀ ਨਾਸ ਨਹੀਂ ਹੁੰਦਾ ਉਹੀ ਗੱਲ ਕਹੀ ਰਵਿਦਾਸ ਨੇ ਗੱਲ ਕਹੀ ਆ ਉਹ ਗੱਲ ਇੱਥੇ ਕਲੀਅਰ ਕੀਤੀ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼ ਇਹ ਸਰੀਰ ਦੀ ਗੱਲ ਨਹੀਂ ਹੈ ਬ੍ਰਹਮ ਗਿਆਨੀ ਸਰੀਰ ਹੈ ਸਰੀਰ ਤਾਂ ਮਾਇਆ ਦਾ ਸਰੀਰ ਤਾਂ ਉਹਦੇ ਕੱਪੜਾ ਪਾਇਆ ਸੌ ਵਾਰ ਬਦਲਦਾ ਕੱਪੜੇ ਦਾ ਕੀ ਹੁੰਦਾ ਬਦਲਦੇ ਹੀ ਰਹਿੰਦੇ ਆਪਾਂ
ब्रह्म ज्ञानी ब्रह्म का बेता। देखो एक होर गल आ जानी, पहला साडा विनाश हुंदा रहा, जे सुरगो जे उतों थले नूं चली गई नरक वल नूं विनाश हो गया, उत्थे अकल दा ज्ञान दा ਉਹ ਮਰਦਾ ਨਹੀਂ ਹੈ ਜੀਵ, ਅਕਲ ਤਾਂ ਘਟਦੀ ਵੱਧਦੀ ਰਹਿੰਦੀ ਹੈ ਨਾ, ਉਹ ਸੁਰਗ ਨਰਕ ਅਕਲ ਦਾ ਘਟਣਾ ਵਧਣਾ ਹੀ ਆ, ਹੋਰ ਕੁਛ ਨਹੀਂ ਹੈਗਾ। ਮਨ ਸਾਫ ਹੋ ਗਿਆ ਸੁਰਗ ਚਲਿਆ ਗਿਆ, ਮਨ ਮਾਇਆ ਹੋ ਗਿਆ ਨਰਕ ਚਲਿਆ ਗਿਆ। ਦੂਰ ਤੱਕ ਦੀਨ ਹੈ, ਦੂਰ ਦ੍ਰਿਸ਼ਟੀ ਹੈ ਤਾਂ ਹੋਰ ਦੂਰ ਦ੍ਰਿਸ਼ਟੀ ਹੋ ਗਈ, ਦ੍ਰਿਸ਼ਟੀ ਵੱਧ ਗਈ ਪੈਦਾ ਹੋ ਗਈ, ਤੇ ਦ੍ਰਿਸ਼ਟੀ ਨੇੜੇ ਦੀ ਹੋ ਗਈ, ਨੇੜੇ ਦੀ ਸੋਚ ਨਹੀਂ ਹੁੰਦੀ ਬੰਦਿਆਂ ਦੀ। ਅਕਲ ਦਾ ਨਾਸ਼ ਹੈ, ਜੋਤ ਦਾ ਨਾਸ਼ ਹੈ। ਖਤਰਨਾਕ ਨੇ, ਬੜੇ ਖਤਰਨਾਕ ਨੇ, ਇਸ ਲਈ ਭੋਗ ਇਕਦਮ ਕੱਟਿਆ ਜਾਂਦਾ ਹੈ। ਇਹ ਜਿਹੜਾ ਲਾਉਂਦਾ ਹੁੰਦਾ ਨਾ ਤਲਵਾਰ, ਉਹ ਬਚਾ ਕੇ ਹੱਥ ਫੇਰਦਾ, ਉਹ ਤਾਂ ਅੰਗੂਠਾ ਵੱਢ ਲਵੇ ਆਪਣਾ, ਜੇ ਐਂ ਕਰ ਦੇ ਵੀ ਤਿੱਖੀ ਹੋ ਗਈ ਕਿ ਨਹੀਂ ਹੋ ਗਈ। ਆਹੋ, ਉਹ ਜਿਹੜਾ ਹਿਸਾਬ ਨਾਲੇ ਰੱਖਦਾ ਉੱਤੇ ਹੱਥ, ਤਿੱਖੀ ਉਹੀ ਕਰਦਾ ਨਾ ਆਵੇ। ਹਾਂ, ਨਿਆਣੇ ਨੂੰ ਤਾਂ ਘੁੱਟ ਕੇ ਫੜ ਲੂਗਾ ਉਪਲਾ ਬਣਾ ਲੂ।